ਹਾਂਜੀ ਪੰਜਾਬੀਓ, ਕੀ ਹਾਲ ਚਾਲ। ਆਈ ਹੋਪ ਕਰਦੇ ਕਿ ਹਾਂ ਵੀ ਸਾਰੇ ਵਧੀਆ ਹੋਊਗੇ। ਤੇ ਅੱਜ ਤੁਹਾਨੂੰ ਅਸੀਂ ਲੈ ਕੇ ਚੱਲੇ ਹਾਂ ਜੀ ਜਰਮਨ ਤੇ ਸਵਿਟਜ਼ਰਲੈਂਡ ਦੇ ਬਾਰਡਰ, ਯਾਨੀ ਕਿ ਰਿਆਨ ਫਾਲ ਤੇ। ਕਿਆ ਜ਼ਬਰਦਸਤ ਵਿਊ ਆ, ਤੁਹਾਨੂੰ ਦਿਖਾਉਂਦੇ ਹਾਂ ਜੀ। ਪਹੁੰਚਦੇ ਪਏ ਹਾਂ ਆਪਾਂ, ਉੱਤਰ ਗਏ ਤੇ ਆਪਾਂ ਤੁਹਾਨੂੰ ਹੁਣ ਨਜ਼ਾਰੇ ਦਿਖਾਵਾਂਗੇ। ਤੇ ਤੁਸੀਂ ਸਾਰੇ ਜਾਣੇ ਦੇਖੋ ਤੇ ਬਣੇ ਰਹੋ ਆਪਣੇ ਚੈਨਲ ਦੇ ਵਿੱਚ, ਜਿਹਦਾ ਨਾਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਟਰੈਵਲ ਵਿਦ ਪੰਜਾਬੀ। ਲੋ ਜੀ, ਆਪਾਂ ਹੁਣ ਚੱਲੇ ਰਿਆਨ ਫਾਲ ਦੇ ਬਿਲਕੁਲ ਨੇੜੇ ਤੇ ਆਪਾਂ ਸਾਰਿਆਂ ਨੂੰ ਦਿਖਾਵਾਂਗੇ। ਤੇ ਅੱਖਾਂ ਤੇ ਜਮਾ ਵੀ ਯਕੀਨ ਨਹੀਂ ਕਰ ਰਿਹਾ ਕਿ ਆਪਾਂ ਇੱਥੇ ਆ ਇਸ ਟਾਈਮ, ਵੀ ਇੰਨਾ ਸੋਹਣਾ ਵਿਊ ਆ, ਜ਼ਬਰਦਸਤ ਆ ਜੀ। ਬਾਕੀ ਤੁਸੀਂ ਦੇਖੋ ਤੇ ਨਜ਼ਾਰੇ। ਹਾਂਜੀ ਪੰਜਾਬੀਓ, ਆਪਣੇ ਸਾਹ ਚੜ ਗਏ ਜੀ, ਕਿਉਂਕਿ ਆਪਾਂ ਇਸ ਟਾਈਮ ਬਿਲਕੁਲ ਪਹਾੜ ਚੜ ਕੇ ਇੱਦਾਂ ਖੜੀ ਚੜਾਈ ਚੜ ਕੇ ਆਪਾਂ ਆਏ ਹਾਂ। ਤੇ ਕਿੱਥੇ ਨਜ਼ਾਰਾ ਦੇਖੋ।
ਹਾਂਜੀ ਪੰਜਾਬੀਓ, ਵੀਡੀਓ 'ਚ ਬੜੀ ਵਾਰ ਦੇਖਿਆ ਇਹ ਚੀਜ਼, ਪਰ ਅੱਜ ਅੱਖਾਂ ਦੇ ਨਾਲ ਦੇਖ ਰਹੇ ਆ ਤੇ ਤੁਸੀਂ ਵੀ ਦੇਖੋਗੇ ਜਦੋਂ ਰੀਅਲ ਦੇ ਵਿੱਚ ਤੇ ਵੀਡੀਓ 'ਚ ਬਹੁਤ ਅੰਤਰ ਆ ਜੀ ਇਹਦਾ। ਤੇ ਤੁਹਾਨੂੰ ਦਿਖਾਉਂਦੇ ਆ ਜੀ ਕਿ ਪਾਣੀ ਕਿਵੇਂ ਡਿੱਗਦਾ ਜੀ ਫਾਲ ਦੇ ਵਿੱਚੋਂ। ਆਹ ਚੈੱਕ ਕਰੋ।